ਸਤਿ ਸ਼੍ਰੀ ਅਕਾਲ। ਸਾਡੇ ਅੱਜ ਦੇ ਲੈਕਚਰ ਦਾ ਵਿਸ਼ਾ ਹੈ ਮਨੁੱਖ ਦਾ ਪਰਿਆਵਰਨ ਨਾਲ ਸੰਬੰਧ ਅਤੇ ਨੈਤਿਕ ਜ਼ਿੰਮੇਵਾਰੀ। ਗੁਰਬਾਣੀ ਦੇ ਪ੍ਰਪੇਖ ਤੋਂ ਇਹ ਲੈਕਚਰ ਪਿਛਲੇ ਲੈਕਚਰ ਦੀ ਕੰਟੀਨਿਊਟੀ ਦੇ ਵਿੱਚ ਹੈ, ਜਿਸ ਦਾ ਨਾਮ ਸੀ ਇਕੋਲੋਜੀ ਅਕੋਰਡਿੰਗ ਟੂ ਸਿੱਖੀਜ਼ਮ। ਗੁਰਮਤਿ ਦੇ ਅਨੁਸਾਰ ਪਰਿਆਵਰਨ ਵਿਗਿਆਨ। ਉਸ ਲੈਕਚਰ ਦੇ ਵਿੱਚ ਅਸੀਂ ਕੀਤਾ ਸੀ ਕਿ ਇਕੋਲੋਜੀ ਹੁੰਦੀ ਕੀ ਹੈ, ਪਰਿਆਵਰਨ ਹੁੰਦਾ ਕੀ ਹੈ। ਗੁਰਮਤਿ ਦੇ ਅਨੁਸਾਰ ਕਿਹੜੇ 4 ਖੇਤਰ ਹੈ ਜਿਹੜੇ ਆਪਸ ਦੇ ਵਿੱਚ ਸੰਬੰਧਿਤ ਨੇ, ਤੇ ਇਹਨਾਂ ਖੇਤਰਾਂ ਦੇ ਸੰਬੰਧ ਦੇ ਪਿੱਛੇ ਕਿਹੜਾ ਨਿਯਮ ਕੰਮ ਕਰਦਾ ਹੈ ਅਤੇ ਉਸ ਦਾ ਮੋਟਿਵ ਕੀ ਹੈ। ਸੋ ਅੱਜ ਦਾ ਸਾਡਾ ਇਸ ਦੇ ਅੱਗੋਂ ਵਿਸ਼ਾ ਬਣ ਜਾਂਦਾ ਹੈ ਕਿ ਮਨੁੱਖ ਦਾ ਪਰਿਆਵਰਨ ਨਾਲ ਕੀ ਸੰਬੰਧ ਹੈ ਤੇ ਉਸ ਦੀ ਪਰਿਆਵਰਨ ਦੇ ਪ੍ਰਤੀ ਕੀ ਨੈਤਿਕ ਜ਼ਿੰਮੇਵਾਰੀ ਹੈ। ਇਸ ਦੇ ਵਿੱਚ ਅਸੀਂ ਦੇਖਾਂਗੇ ਕਿ ਮਨੁੱਖ ਜਿਹੜਾ ਹੈ ਭੌਤਿਕ ਪ੍ਰਣਾਲੀਆਂ, ਜੀਵ ਦੀਆਂ ਪ੍ਰਣਾਲੀਆਂ ਤੇ ਆਪਣੀ ਸਮਾਜ ਜਾਤੀ ਜਿਹੜੀ ਹੈ ਉਸ ਦੀ ਤੇ ਉਸ ਦਾ ਜਿਹੜਾ ਅਧਿਆਤਮਿਕ ਖੇਤਰ ਹੈ ਉਹ ਆਪਸ ਦੇ ਵਿੱਚ ਕਿਵੇਂ ਸੰਬੰਧਿਤ ਹੈ। ਇਸ ਦੀ ਐਗਜ਼ਾਮਪਲ ਗੁਰੂ ਅਮਰਦਾਸ ਜੀ ਦੇ ਸ਼ਬਦ ਦੇ ਵਿੱਚ ਬਹੁਤ ਹੀ ਸੋਹਣੀ ਮਿਲਦੀ ਹੈ, ਜਿਸ ਦੇ ਵਿੱਚ ਉਹ ਫਰਮਾਉਂਦੇ ਨੇ, ਬਨਸਪਤੀ ਮੌਲੀ ਚੜ੍ਹਿਆ ਬਸੰਤ, ਇਹ ਮਨ ਮੌਲਿਆ ਸਤਿਗੁਰ ਸੰਗ, ਤੁਮ ਸਾਚ ਧਿਆਵੋ ਮੁਕਤ ਮਨਾ, ਤਾਂ ਸੁਖ ਪਾਵੋ ਮੇਰੇ ਮਨ। ਇਹ ਜਿਹੜਾ ਸ਼ਬਦ ਹੈ, ਇਸ ਸ਼ਬਦ ਦੇ ਵਿੱਚ ਇਹ ਇੱਕ ਤਰ੍ਹਾਂ ਦਾ ਅਜਿਹਾ ਮੰਤਰ ਹੈ ਜਿਸ ਦੇ ਵਿੱਚ ਇੱਕ ਡੂੰਘਾ ਫਲਸਫਾ, ਵਿਗਿਆਨ ਦੇ ਨਿਯਮ, ਨੈਤਿਕਤਾ ਤੇ ਕੁਦਰਤ ਦੇ ਨਿਯਮ ਛੁਪੇ ਹੋਏ ਨੇ। ਅਸੀਂ ਪਰਤ ਦਰ ਪਰਤ ਇਹਨਾਂ ਨਿਯਮਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਇਸ ਦੇ ਵਿੱਚ ਇਹੀ ਹੈ ਕਿ ਇਹ ਜਿਹੜੇ 4 ਖੇਤਰ ਅਸੀਂ ਗਿਣੇ ਨੇ, ਇਹ ਆਪਸ ਦੇ ਵਿੱਚ ਮਿਲ ਕੇ ਤਾਲਮੇਲ ਨਾਲ, ਇਕਸੁਰਤਾ ਨਾਲ ਜਦੋਂ ਕੰਮ ਕਰਦੇ ਹਾਂ ਤਾਂ ਸਰਬੱਤ ਦਾ ਭਲਾ ਹੁੰਦਾ ਹੈ, ਤਾਂ ਸਾਰੇ ਪਾਸੇ ਪ੍ਰਫੁੱਲਤਾ ਆ ਜਾਂਦੀ ਹੈ। ਟ੍ਰੈਡੀਸ਼ਨਲੀ ਇਸ ਸ਼ਬਦ ਦਾ ਅਰਥ ਇਸ ਤਰ੍ਹਾਂ ਕੀਤਾ ਜਾਂਦਾ ਹੈ ਕਿ ਬਨਸਪਤੀ ਮੌਲ ਗਈ ਹੈ, ਪ੍ਰਫੁੱਲਤ ਹੋ ਗਈ ਹੈ ਤੇ ਮੇਰਾ ਮਨ ਵੀ ਗੁਰੂ ਦੇ ਨਾਲ ਰਹਿ ਕੇ ਖੁਸ਼ਹਾਲ ਹੋ ਗਿਆ ਹੈ। ਹੇ ਮੇਰੇ ਮੂਰਖ ਮਨ, ਤੂੰ ਪਰਮਾਤਮਾ ਨੂੰ ਧਿਆ ਤੇ ਇਸ ਨਾਲ ਹੀ ਤੈਨੂੰ ਸੁੱਖ ਪ੍ਰਾਪਤ ਹੋਏਗਾ ਤੇ ਇਸ ਤਰ੍ਹਾਂ ਨਾਲ ਤੈਨੂੰ ਆਨੰਦ ਦੀ ਪ੍ਰਾਪਤੀ ਹੋਏਗੀ ਤੇ ਪਰਮਾਤਮਾ ਦਾ ਮੁਕਤ ਕਰ ਦੇਣ ਵਾਲਾ ਨਾਮ ਤੈਨੂੰ ਪ੍ਰਾਪਤ ਹੋ ਜਾਏਗਾ। ਇਹ ਇਸ ਦੇ ਟ੍ਰੈਡੀਸ਼ਨਲ ਅਰਥ ਲਏ ਜਾਂਦੇ ਨੇ। ਇਸ ਤੋਂ ਪਹਿਲਾਂ ਅਸੀਂ ਇਹ ਦੇਖ ਲਈਏ ਕਿ ਬ੍ਰਹਿਮੰਡ ਕਿਸ ਤਰ੍ਹਾਂ ਨਾਲ ਹੋਂਦ ਦੇ ਵਿੱਚ ਆਇਆ। ਸਾਇੰਟੀਫਿਕ ਵਿਆਖਿਆ ਇਹਦੀ ਕਰਨ ਦੀ ਕੋਸ਼ਿਸ਼ ਕਰਾਂਗੇ। ਕੀਤਾ ਪਸਾਓ ਏਕੋ ਕਵਾਓ, ਤਿਸਤੇ ਹੋਏ ਲੱਖ ਦਰਿਆਓ। ਪਰਮਾਤਮਾ ਨੇ ਇੱਕ ਨਿਯਮ ਬਣਾ ਦਿੱਤਾ ਤੇ ਇਸ ਬ੍ਰਹਿਮੰਡ ਦਾ ਪਸਾਰਾ ਕਰ ਦਿੱਤਾ, ਇਸ ਦੀ ਉਤਪਤੀ ਕਰ ਦਿੱਤੀ। ਟ੍ਰੈਡੀਸ਼ਨਲੀ ਕਵਾ ਦਾ ਅਰਥ ਧੁਨੀ ਲਿਆ ਜਾਂਦਾ ਆ। ਆਵਾਜ਼ ਪੈਦਾ ਕੀਤੀ ਤੇ ਇਸ ਬ੍ਰਹਿਮੰਡ ਦੀ ਉਤਪਤੀ ਪੈਦਾ ਕਰ ਦਿੱਤੀ। ਪਰ ਕਵਾ ਦਾ ਇੱਕ ਅਰਥ ਨਿਯਮ ਵੀ ਹੈ। ਜਦੋਂ ਅਸੀਂ ਕਵਾ ਦਾ ਅਰਥ ਨਿਯਮ ਦੇ ਤੌਰ ਤੇ ਲੈਂਦੇ ਹਾਂ ਤਾਂ ਇੱਕ ਵਿਗਿਆਨਕ ਫਲਸਫਾ ਇਸ ਦੇ ਵਿੱਚ ਸਾਹਮਣੇ ਆਉਂਦਾ ਆ ਕਿ ਪਰਮਾਤਮਾ ਨੇ ਇੱਕ ਨਿਯਮ ਬਣਾ ਕੇ ਸਾਰੇ ਬ੍ਰਹਿਮੰਡ ਦੀ ਉਤਪਤੀ ਕਰ ਦਿੱਤੀ। ਇਹ ਨਿਯਮ ਕੀ ਹੈ? ਇਹ ਨਿਯਮ ਧਰਮ ਹੈ। ਇਹ ਨਿਯਮ ਦੇ ਅਨੁਸਾਰ ਹਰ ਵਸਤੂ ਸੰਜਮ ਦੇ ਵਿੱਚ ਰਹੇਗੀ, ਹਰ ਜੀਵ ਜੰਤੂ ਨੂੰ ਸੰਜਮ ਦੇ ਵਿੱਚ ਰਹਿਣਾ ਹੈ ਅਤੇ ਦੂਸਰਿਆਂ ਦੇ ਭਲੇ ਲਈ ਦਇਆ ਜਾਂ ਦੇਣ ਦਾ ਕੰਮ ਕਰਨਾ ਹੈ। ਸੋ ਇਹ ਇੱਕ ਨਿਯਮ ਹੈ। ਇਸੇ ਨਿਯਮ ਦੇ ਅਨੁਸਾਰ ਹੀ ਇਹ ਸਾਰਾ ਬ੍ਰਹਿਮੰਡ ਆਪਣੀ ਹੋਂਦ ਨੂੰ ਕਾਇਮ ਰੱਖ ਰਿਹਾ, ਸਸਟੇਨ ਕਰ ਰਿਹਾ। ਜੀਆਂ ਕਾ ਆਹਾਰ ਜੀ ਖਾਣਾ ਇਹ ਕਰੇ। ਜੀਆਂ ਦਾ ਆਹਾਰ ਜੀ ਨੇ, ਇਸੇ ਤਰ੍ਹਾਂ ਨਾਲ ਹੀ ਇਹ ਜੀਵਨ ਚੱਲਦਾ ਹੈ। ਤਾਂ ਇਸ ਨੂੰ ਅਸੀਂ ਦੇਖੀਏ ਕਿ ਇਹਦੇ ਵਿੱਚ ਭੌਤਿਕ ਤੱਤਾਂ ਦੀ ਜਾਂ ਜੋ ਜੀਵਤ ਤੱਤ ਨੇ, ਪ੍ਰਣਾਲੀਆਂ ਨੇ, ਇਹਨਾਂ ਦੀ ਕੀ ਕੰਟਰੀਬਿਊਸ਼ਨ ਹੈ। ਅਸੀਂ ਦੇਖਦੇ ਹਾਂ ਕਿ ਜਿਹੜੇ ਬੇਸਿਕ ਤੱਤ ਹੈ ਉਹ ਭੌਤਿਕ ਤੱਤਾਂ ਨੂੰ ਬਨਸਪਤੀ ਖੁਰਾਕ ਦੇ ਰੂਪ ਦੇ ਵਿੱਚ ਤਬਦੀਲ ਕਰਦੀ ਹੈ। ਬਨਸਪਤੀ ਹੀ ਸਿਰਫ ਪ੍ਰੋਡਿਊਸਰ ਹੈ ਤੇ ਉਸ ਬਨਸਪਤੀ ਨੂੰ ਸ਼ਾਕਾਹਾਰੀ ਜੀਵ ਖਾਂਦੇ ਨੇ ਤੇ ਫਿਰ ਉਹਨਾਂ ਨੂੰ ਮਾਸਾਹਾਰੀ ਜੀਵ, ਤੇ ਫਿਰ ਇਹਨਾਂ ਸਾਰਿਆਂ ਨੂੰ
ਡੀਕੰਪੋਜ਼ ਕਰਕੇ ਫਿਰ ਤੋਂ ਮਿੱਟੀ ਦੇ ਤੱਤਾਂ ਦੇ ਵਿੱਚ ਮਿਲਾ ਦਿੰਦੇ ਨੇ। ਤਾਂ ਇਹ ਇੱਕ ਪ੍ਰਣਾਲੀ ਹੈ, ਇੱਕ ਪ੍ਰੋਸੈਸ ਹੈ ਜਿਹੜਾ ਚੱਲਦਾ ਆ। ਇਹਦੇ ਵਿੱਚ ਭੌਤਿਕ ਤੇ ਜੀਵਤ ਪ੍ਰਣਾਲੀਆਂ ਆਪਣਾ ਆਪਣਾ ਕੰਟਰੀਬਿਊਸ਼ਨ ਪਾਉਂਦੀਆਂ ਨੇ। ਇਸੇ ਤਰ੍ਹਾਂ ਜੀਵਨ ਦੀ ਹੋਂਦ ਦੇ ਵਿੱਚ ਭੌਤਿਕ ਪ੍ਰਣਾਲੀਆਂ ਦੀ ਕੀ ਕੰਟਰੀਬਿਊਸ਼ਨ ਹੈ, ਬ੍ਰਹਿਮੰਡ ਦੀਆਂ ਜੀਵਤ ਪ੍ਰਣਾਲੀਆਂ ਦੀ ਹੋਂਦ ਦੇ ਵਿੱਚ ਭੌਤਿਕ ਪ੍ਰਣਾਲੀਆਂ ਦੀ ਕੀ ਕੰਟਰੀਬਿਊਸ਼ਨ ਹੈ, ਇਹਦੇ ਵਿੱਚ ਅਸੀਂ ਅਕਸਰ ਜਪਜੀ ਸਾਹਿਬ ਦਾ ਇਹ ਸ਼ਲੋਕ ਲੈਂਦੇ ਹਾਂ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ। ਪਵਨ ਗੁਰੂ ਹੈ, ਪਾਣੀ ਪਿਤਾ ਹੈ। ਤਾਂ ਜੇ ਇਸ ਦਾ ਕੋਈ ਥੋੜਾ ਖੋਲ ਕੇ ਅਰਥ ਕਰਦਾ ਹੈ ਤਾਂ ਅਕਸਰ ਇਹ ਕਿਹਾ ਜਾਂਦਾ ਹੈ ਕਿ ਪਵਨ ਦੇ ਕਰਕੇ ਸਵਾਸ ਨੇ, ਸਵਾਸ ਦੇ ਕਰਕੇ ਹੀ ਚੇਤਨਤਾ ਤੇ ਚੇਤਨਤਾ ਦੇ ਕਰਕੇ ਹੀ ਸਾਨੂੰ ਗਿਆਨ ਦੀ ਪ੍ਰਾਪਤੀ ਹੋ ਸਕਦੀ ਹੈ। ਇਸ ਤਰ੍ਹਾਂ ਨਾਲ ਪਵਨ ਜਿਹੜਾ ਹੈ ਉਹ ਗੁਰੂ ਹੈ ਤੇ ਪਾਣੀ ਸਾਡਾ ਪਿਤਾ ਹੈ, ਕਿਉਂਕਿ 70% ਬੋਡੀ ਤੋਂ ਉੱਪਰ ਸਾਡੀ ਪਾਣੀ ਹੈ। ਇਸ ਨੂੰ ਥੋੜਾ ਜਿਹਾ ਗੁਰੂ ਦੇ ਸ਼ਬਦਾਂ ਨੂੰ ਥੋੜਾ ਜਿਹਾ ਗੁਰਬਾਣੀ ਦੇ ਅਨੁਸਾਰ ਹੋਰ ਡੂੰਘੇ ਲੈ ਲਈਏ ਤਾਂ ਗੁਰੂ ਦਾ ਅਰਥ ਨਿਕਲਦਾ ਆ ਜਿਸ ਤੋਂ ਸਾਨੂੰ ਸਥੂਲ ਤੇ ਸੂਖਸ਼ਮ ਸਰੀਰ ਦੀ ਪ੍ਰਾਪਤੀ ਹੁੰਦੀ। ਤਾਂ ਸਾਨੂੰ ਦੇਖਣਾ ਪਏਗਾ, ਅਗਰ ਅਸੀਂ ਇਹਦੀ ਵਿਗਿਆਨਿਕ ਐਕਸਪਲੇਨੇਸ਼ਨ ਲੈਣ ਦੀ ਕੋਸ਼ਿਸ਼ ਕਰੀਏ ਕਿ ਕੀ ਪਵਨ ਤੋਂ ਸਥੂਲ ਤੇ ਸੂਖਸ਼ਮ ਸਰੀਰ ਦੀ ਪ੍ਰਾਪਤੀ ਹੁੰਦੀ ਹੈ। ਜਿੰਨੇ ਵੀ ਜੀਵਤ ਪ੍ਰਣਾਲੀਆਂ ਨੇ ਇਹਨਾਂ ਦਾ ਸਭ ਤੋਂ ਛੋਟਾ ਯੂਨਿਟ ਸੈੱਲ ਹੈ। ਸੈੱਲ ਦੇ ਜਦੋਂ ਅਸੀਂ ਕੰਪੋਜੀਸ਼ਨ ਦੇਖਦੇ ਹਾਂ ਤਾਂ ਇਸ ਦੇ ਵਿੱਚ ਮੁੱਖ 99% 6 ਤੱਤ ਆ ਜਾਂਦੇ ਨੇ। 6 ਦੇ ਵਿੱਚੋਂ 4 ਤੱਤ ਨੇ ਜਿਹੜੇ ਉਹ 90% ਨੇ। ਉਹ ਤੱਤ ਨੇ ਆਕਸੀਜਨ, ਹਾਈਡਰੋਜਨ, ਕਾਰਬਨ ਤੇ ਨਾਈਟ੍ਰੋਜਨ। ਇਹਨਾਂ ਚਾਰਾਂ ਦੇ ਵਿੱਚੋਂ ਵੀ ਕਾਰਬਨ ਸਿਰਫ ਸੰਜੀਵੀ ਹੈ, ਇਹ ਜੀਵਨ ਨੂੰ ਸਪੋਰਟ ਕਰਦੀ ਹੈ। ਕਾਰਬਨ ਜੋ ਹੈ, ਅਗਰ ਇਸ ਨੂੰ ਲਈਏ ਤਾਂ ਇਹ ਕਾਰਬਨ ਡਾਈਆਕਸਾਈਡ ਤੋਂ ਉਤਪੰਨ ਹੁੰਦੀ ਹੈ, ਜੋ ਕਿ ਆਪਣੇ ਆਪ ਦੇ ਵਿੱਚ ਸੰਜੀਵੀ ਨਹੀਂ। ਕਿਉਂਕਿ ਜੇ ਇਸੇ ਤੋਂ ਹੀ ਜੀਵਨ ਪੈਦਾ ਹੋ ਜਾਵੇ ਤਾਂ ਸ਼ਾਇਦ ਗੁਰੂ ਸਾਹਿਬ ਨੂੰ ਪਾਣੀ ਨੂੰ ਪਿਤਾ ਕਹਿਣ ਦੀ ਲੋੜ ਨਾ ਪੈਂਦੀ। ਕਾਰਬਨ ਡਾਈਆਕਸਾਈਡ ਤੋਂ ਲਈ ਜਾਂਦੀ ਹੈ ਤੇ ਕਾਰਬਨ ਡਾਈਆਕਸਾਈਡ ਜਿਹੜੀ ਹੈ ਉਹ ਸੰਜੀਵੀ ਨਹੀਂ। ਕਾਰਬਨ ਡਾਈਆਕਸਾਈਡ ਨੂੰ ਸੰਜੀਵੀ ਹੋਣ ਲਈ ਪਾਣੀ ਦੇ ਆਇਨਸ ਨਾਲ, ਮਤਲਬ ਕਾਰਬਨ ਡਾਈਆਕਸਾਈਡ ਦੇ ਮੋਲੀਕਿਊਲਸ ਨੂੰ ਸੰਜੀਵੀ ਹੋਣ ਲਈ ਪਾਣੀ ਦੇ ਆਇਨਸ ਨਾਲ ਰਿਐਕਟ ਕਰਨਾ ਪੈਂਦਾ ਹੈ। ਸੋ ਇਸ ਤਰ੍ਹਾਂ ਨਾਲ ਸਾਇੰਟੀਫਿਕਲੀ ਅਸੀਂ ਕਹਿ ਸਕਦੇ ਹਾਂ ਕਿ ਪਾਣੀ ਪਿਤਾ ਹੈ, ਮਾਤਾ ਧਰਤ ਮਹਤ। ਬਾਕੀ ਸਪੋਰਟਿਵ ਐਲੀਮੈਂਟਸ ਜਿਹੜੇ ਉਹ ਧਰਤੀ ਤੋਂ ਲਏ ਜਾਂਦੇ ਨੇ। ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ। ਦਿਨ ਤੇ ਰਾਤ ਖਿਡਾਵੇ ਨੇ ਤੇ ਇਹ ਸਾਰੇ ਜਗਤ ਨੂੰ ਖਿਡਾ ਰਹੇ ਨੇ। ਇਹ ਜਿਹੜਾ ਪਾਣੀ ਦੇ ਆਇਨਸ ਦਾ ਮੋਲੀਕਿਊਲਸ ਨਾਲ ਰਿਐਕਸ਼ਨ ਹੁੰਦਾ ਆ, ਇਹ ਸੂਰਜ ਦੀ એનર્ਜੀ ਤੋਂ ਬਿਨਾਂ ਨਹੀਂ ਹੋ ਸਕਦਾ। ਖੇਡਣਾ ਇੱਕ ਐਕਟੀਵਿਟੀ ਹੈ। ਇਹ ਜਿਹੜੀ ਐਕਟੀਵਿਟੀ ਆ ਮੋਲੀਕਿਊਲਸ ਤੇ ਆਇਨ ਦੀ, ਇਹ ਸੂਰਜ ਦੀ એનર્ਜੀ ਤੋਂ ਬਿਨਾਂ ਨਹੀਂ ਹੋ ਸਕਦੀ। ਸੋ ਅਸੀਂ ਇਹ ਕਹਿ ਸਕਦੇ ਹਾਂ ਕਿ ਸੂਰਜ ਜਿਹੜਾ ਹੈ ਉਹ ਸਾਰੇ ਬ੍ਰਹਿਮੰਡ ਦੇ ਵਿੱਚ ਐਕਟੀਵਿਟੀ ਕਰਕੇ ਇਸ ਸਾਰੇ ਬ੍ਰਹਿਮੰਡ ਨੂੰ ਖਿਡਾ ਰਿਹਾ। ਇਸੇ ਤਰ੍ਹਾਂ ਦਾ ਇੱਕ ਹੋਰ ਸ਼ਬਦ ਲਿਆ ਜਾਂਦਾ ਆ ਪਰਿਆਵਰਨ ਨਾਲ ਸੰਬੰਧਿਤ। ਗगन में थाल रव चंद दीपक बने, तारिका मंडल जनक मोती, धूप मलयाल पवन चवरो करे, सगल बनराए बुलंद ज्योति। गगन थाल है, इस दे विच सूरज ते चंद्रमा दीप की तरह है। सूरज का काम, उसकी कॉन्ट्रीब्यूशन असी पहला कर चुके हैं। तारिका मंडल जनक मोती, तारे बेशकीमती मोती है इस ब्रह्मांड के थाल दे विच। बेशकीमती मोती किस तरह होए?
ਤਾਰਿਆਂ ਦੀ ਰੋਸ਼ਨੀ, ਚਮਚਮਾਹਟ ਹੀਲੀਅਮ ਦੇ ਚੱਲਣ ਕਰਕੇ, ਤੇ ਹੀਲੀਅਮ ਦੇ ਚੱਲਣ ਨਾਲ ਹੀ ਕਾਰਬਨ ਡਾਈਆਕਸਾਈਡ ਐਟਮੋਸਫੀਅਰ ਦੇ ਵਿੱਚ ਆਉਂਦੀ ਆ। ਸੋ ਜੀਵਨ ਦੇ ਲਈ ਇਹ ਤਾਰਿਆਂ ਦਾ ਰੋਲ ਬੇਸ਼ਕੀਮਤੀ ਆ। ਧੂਪ ਮਲਿਆਣ ਲੋ ਪਰਬਤ ਤੋਂ ਆਉਣ ਵਾਲੀ ਸੁਗੰਧਤ ਹਵਾ ਧੂਪ ਦਾ ਕੰਮ ਕਰਦੀ ਆ। ਯੱਗ ਦੇ ਵਿੱਚ ਜੋ ਸਮੱਗਰੀ ਪਾਈ ਜਾਂਦੀ ਆ ਹਵਾ ਨੂੰ ਸ਼ੁੱਧ ਕਰਨ ਲਈ, ਉਸ ਨੂੰ ਧੂਪ ਕਿਹਾ ਜਾਂਦਾ ਹੈ, ਤਾਂ ਕਿ ਉਹ ਸ਼ੁੱਧਤਾ ਐਟਮੋਸਫੀਅਰ ਦੇ ਵਿੱਚ ਪ੍ਰਦਾਨ ਕਰ ਸਕੇ। ਸੋ ਮਲਿਆਣ ਲੋ ਪਰਬਤ ਦੀ ਬਨਸਪਤੀ ਹਵਾ ਨੂੰ ਸ਼ੁੱਧਤਾ ਪ੍ਰਦਾਨ ਕਰਦੀ ਹੈ। ਕਹਿੰਦਾ ਭਾਵੇਂ ਕਿ ਬਨਸਪਤੀ ਹਵਾ ਨੂੰ ਸ਼ੁੱਧਤਾ ਪ੍ਰਦਾਨ ਕਰਦੀ, ਤੇ ਪਵਨ ਜਿਹੜੀ ਹੈ ਉਹ ਤੇਰੇ ਸਰਗੁਣ ਸਰੂਪ ਦੇ ਉੱਤੇ ਚਵਰ ਕਰ ਰਹੀ ਹੈ। ਹੁਣ ਹਵਾ ਦਾ ਕੰਟਰੀਬਿਊਸ਼ਨ ਆ ਗਈ, ਤਾਂ ਪਵਨ ਦੀ ਚਵਰ ਦੀ ਗੱਲ ਕਿਵੇਂ ਕੀਤੀ ਗੁਰੂ ਸਾਹਿਬ ਨੇ? ਥੋੜਾ ਜਿਹਾ ਧਿਆਨ ਦੇਈਏ। ਹਵਾ ਸ਼ੁੱਧ ਹੋ ਜਾਂਦੀ ਹੈ, ਪਰ ਐਟਮੋਸਫੀਅਰ ਦੇ ਵਿੱਚ ਸ਼ੁੱਧਤਾ ਫੈਲਾਉਣ ਦੇ ਲਈ ਹਵਾ ਦੀ ਮੂਵਮੈਂਟ ਜ਼ਰੂਰੀ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਪਾਣੀ ਦੇ ਵਿੱਚੋਂ ਜਾਂ ਕਿਸੇ ਵੀ ਚੀਜ਼ ਦੇ ਵਿੱਚੋਂ ਅਗਰ ਹਵਾ ਮੂਵ ਨਹੀਂ ਕਰਦੀ ਤਾਂ ਉਹ ਸ਼ੁੱਧ ਨਹੀਂ ਰਹਿੰਦਾ। ਸੋ ਬ੍ਰਹਿਮੰਡ ਦੇ ਵਿੱਚ ਪਰਮਾਤਮਾ ਦੇ ਸਰਗੁਣ ਸਰੂਪ ਦੀਆਂ ਜਿੰਨੀਆਂ ਚੀਜ਼ਾਂ ਨੇ, ਇਹਨਾਂ ਦੇ ਵਿੱਚ ਸ਼ੁੱਧਤਾ ਬਣਾਈ ਰੱਖਣ ਲਈ ਪਵਨ ਦਾ ਮੂਵ ਕਰਨਾ, ਚੱਲਣਾ ਜ਼ਰੂਰੀ ਹੈ। ਸੋ ਗੁਰੂ ਸਾਹਿਬ ਕਹਿੰਦੇ ਨੇ ਕਿ ਪਵਨ ਤੁਰ ਕੇ ਚੱਲ ਕੇ ਹੇ ਪਰਮਾਤਮਾ ਤੇਰੇ ਸਰਗੁਣ ਸਰੂਪ ਦੀ ਸੇਵਾ ਕਰ ਰਹੀ ਹੈ। ਕੈਸੀ ਆਰਤੀ ਹੋਏ ਭਵ ਖੰਡਣਾ ਤੇਰੀ ਆਰਤੀ, ਹੇ ਡਰ ਤੋਂ ਰਹਿਤ ਕਰਨ ਵਾਲੇ ਤੇਰੀ ਕਿਸ ਤਰ੍ਹਾਂ ਦੀ ਆਰਤੀ ਹੋ ਰਹੀ ਹੈ। ਕਿੰਨਾ ਸੋਹਣਾ ਗੁਰੂ ਸਾਹਿਬ ਦ੍ਰਿਸ਼ ਪੇਸ਼ ਕਰ ਰਹੇ ਹੈ, ਜਿਸ ਦ੍ਰਿਸ਼ ਦੇ ਵਿੱਚ ਇਹ ਪੇਸ਼ ਕਰ ਰਹੇ ਨੇ ਕਿ ਹੇ ਪਰਮਾਤਮਾ ਤੇਰੀਆਂ ਇਹ ਵਸਤਾਂ ਇੱਕ ਪਾਸੇ ਤਾਂ ਆਪਣੀ ਸੁੰਦਰ ਹੋਂਦ ਬਣਾਈ ਰੱਖਦੀਆਂ ਨੇ, ਤੇ ਦੂਸਰੇ ਪਾਸੇ ਬ੍ਰਹਿਮੰਡ ਦੇ ਵਿੱਚ ਤੇਰੀ ਸੁੰਦਰਤਾ ਫੈਲਾ ਕੇ ਇਸ ਬ੍ਰਹਿਮੰਡ ਦੀਆਂ ਚੀਜ਼ਾਂ ਲਈ ਉਪਯੋਗੀ ਸਿੱਧ ਹੋ ਕੇ ਤੇਰੀ ਸੇਵਾ ਕਰ ਰਹੀਆਂ ਨੇ। ਇਹ ਬਹੁਤ ਸੋਹਣਾ ਇੱਕ ਦ੍ਰਿਸ਼ ਪੇਸ਼ ਕਰਦੇ ਕਰਦੇ ਅਚਾਨਕ ਗੁਰੂ ਸਾਹਿਬ ਅੱਗੇ ਜਾ ਕੇ ਕਹਿ ਦਿੰਦੇ ਨੇ ਕੈਸੀ ਆਰਤੀ ਹੋਵੇ ਭਵ ਖੰਡਣਾ ਤੇ। ਕਿੰਨੀ ਅਦਭੁਤ, ਕਿੰਨੀ ਸੁੰਦਰ ਆਰਤੀ ਹੋ ਰਹੀ ਹੈ। ਇਹ ਡਰ ਤੋਂ ਰਹਿਤ ਕਰਨ ਵਾਲੇ, ਸੁੰਦਰਤਾ ਦੇ ਵਿੱਚ ਡਰ ਦਾ ਕੰਬੀਨੇਸ਼ਨ ਕਰ ਦਿੰਦੇ ਨੇ, ਜੋੜ ਦਿੰਦੇ ਨੇ ਸੁੰਦਰਤਾ ਨੂੰ ਡਰ ਨਾਲ। ਤਾਂ ਹੇ ਪਰਮਾਤਮਾ ਹੈ ਡਰ ਤੋਂ ਰਹਿਤ ਕਰਨ ਵਾਲੇ ਤੇਰੀ ਕਿੰਨੀ ਸੋਹਣੀ ਆਰਤੀ। ਮਤਲਬ ਇਹ ਜੇ ਟਰਮ ਯੂਜ਼ ਕਰ ਰਿਹਾ ਤਾਂ ਇਹਦਾ ਕੋਈ ਅਰਥ ਹੈ। ਕਹਿਣ ਦਾ ਭਾਵ ਹੈ ਕਿ ਇਹ ਸਾਰੀਆਂ ਚੀਜ਼ਾਂ, ਇਹ ਭੌਤਿਕ ਪ੍ਰਣਾਲੀਆਂ, ਇਹ ਜੀਵ ਜੰਤੂਆਂ ਦੀਆਂ ਪ੍ਰਣਾਲੀਆਂ, ਇਹ ਜੋ ਵੀ ਤੂੰ ਇਹਨਾਂ ਦੇ ਉੱਤੇ ਨਿਯਮ ਲਾਇਆ, ਜੋ ਵੀ ਇਹਨਾਂ ਦੇ ਉੱਤੇ ਧਰਮ ਲਾਇਆ, ਜੋ ਇਹਨਾਂ ਦੀ ਡਿਊਟੀ ਲਾਈ ਹੈ, ਇਹ ਪੂਰੇ ਸੰਜਮ ਦੇ ਵਿੱਚ ਇਸ ਡਿਊਟੀ ਨੂੰ ਪੂਰੀਆਂ ਕਰ ਰਹੀਆਂ। ਹੇ ਪਰਮਾਤਮਾ ਤੂੰ ਇਹਨਾਂ ਨੂੰ ਕਿਸ ਢੰਗ ਨਾਲ, ਕਿਹੜੇ ਸੋਹਣੇ ਢੰਗ ਨਾਲ ਡਰ ਤੋਂ ਰਹਿਤ ਕਰ ਦਿੱਤਾ। ਕਹਿਣ ਦਾ ਭਾਵ ਹੈ ਕਿ ਇਹਨਾਂ ਨੂੰ ਤਾਂ ਕਿਸੇ ਕਰਮ ਸਿਧਾਂਤ ਦਾ ਡਰ ਹੀ ਨਹੀਂ ਰਿਹਾ। ਇਹ ਤਾਂ ਆਟੋਮੈਟਿਕਲੀ ਸਾਰੇ ਆਪਣੀ ਡਿਊਟੀਜ਼ ਕਰ ਰਹੇ, ਅਤੇ ਇਹਨਾਂ ਦੇ ਉੱਤੇ ਕੋਈ ਕਰਮ ਸਿਧਾਂਤ ਨਹੀਂ ਲਾਗੂ ਹੁੰਦਾ, ਕੋਈ ਡਰ ਨਹੀਂ ਹੁੰਦਾ। ਕਿਉਂਕਿ ਕਰਮ ਸਿਧਾਂਤ ਦੇ ਲਾਗੂ ਕਰਨ ਦੇ ਲਈ ਦੋ ਨਿਯਮ ਨੇ, ਫ੍ਰੀ ਵਿਲ ਹੋਣੀ ਜ਼ਰੂਰੀ ਹੈ, ਰੈਸ਼ਨੈਲਿਟੀ ਹੋਣੀ ਜ਼ਰੂਰੀ। ਸੋ ਇਹ ਜੋ ਪ੍ਰਣਾਲੀਆਂ ਨੇ ਇਹਨਾਂ ਦੇ ਵਿੱਚ ਰੈਸ਼ਨੈਲਿਟੀ ਦਾ ਲੈਵਲ ਤਾਂ ਹੈ ਹੀ ਨਹੀਂ ਹੈ, ਚੇਤਨਤਾ ਦਾ ਲੈਵਲ ਜਿਹੜਾ ਹੈ ਉਹ ਵੀ ਲੋਅ ਹੈ, ਅਤੇ ਨਾ ਹੀ ਇਹਨਾਂ ਕੋਲ ਕੋਈ ਫ੍ਰੀ ਵਿਲ ਹੈ। ਇਸ ਕਰਕੇ ਇਹਨਾਂ ਨੂੰ ਕਿਸੇ ਤਰ੍ਹਾਂ ਦਾ ਡਰ ਨਹੀਂ। ਮਨੁੱਖ ਨੂੰ ਪਰਮਾਤਮਾ ਨੇ ਇਹ ਦੋਨੇ ਗੁਣ ਦਿੱਤੇ ਨੇ, ਉਸ ਨੂੰ ਰੈਸ਼ਨੈਲਿਟੀ ਵੀ ਦਿੱਤੀ ਹੈ ਅਤੇ ਉਸ ਨੂੰ ਫ੍ਰੀ ਵਿਲ ਵੀ ਦਿੱਤੀ ਹੈ, ਅਤੇ ਇਸ ਕਰਕੇ ਹੀ ਮਨੁੱਖ ਦੇ ਉੱਤੇ ਕਰਮ ਸਿਧਾਂਤ ਲਾਗੂ ਹੁੰਦਾ ਹੈ। ਮਨੁੱਖ ਨੂੰ ਉੱਤਮ ਕਿਸ ਤਰ੍ਹਾਂ ਬਣਾਇਆ ਬਾਕੀ ਪ੍ਰਣਾਲੀਆਂ ਨਾਲ? ਕਿਉਂ ਬਣਾਇਆ? ਗੁਰੂ ਸਾਹਿਬ ਕਹਿੰਦੇ ਨੇ ਪ੍ਰਥਮੇ ਤੇਰੀ ਨੀਕੀ ਜਾਤ। ਪਹਿਲੀ ਗੱਲ ਤਾਂ ਇਹ ਆ, ਹੇ ਮਨੁੱਖ ਤੇਰੀ ਜਾਤ ਬਹੁਤ ਉੱਤਮ ਹੈ। ਕਿਉਂ ਉੱਤਮ ਹੈ? ਤੇਰੇ ਕੋਲੇ ਰੈਸ਼ਨੈਲਿਟੀ ਹੈ, ਤੇਰੇ ਸਰੀਰ ਦੇ ਵਿੱਚ ਕਾਰਜ ਕੁਸ਼ਲਤਾ ਹੈ, ਤੈਨੂੰ ਫ੍ਰੀ ਵਿਲ ਵੀ ਦਿੱਤੀ ਹੈ। ਸੋ ਤੇਰੀ ਜਾਤ ਤੈਨੂੰ ਖੁੱਲ੍ਹ ਦਿੱਤੀ, ਤੇਰੀ ਜਾਤ ਬਹੁਤ ਉੱਤਮ ਹੈ। ਦੂਤੀਆ ਤੇਰੀ ਮੰਨੀਏ ਬਾਤ। ਦੂਸਰਾ ਤੇਰਾ ਭਾਈਚਾਰਾ ਬਹੁਤ ਵਧੀਆ ਹੈ। ਕਿਉਂ ਵਧੀਆ ਹੈ? ਕਿਉਂਕਿ ਤੇਰੇ ਸਾਰੇ ਭਾਈਚਾਰੇ ਕੋਲ ਤਰਕਸ਼ੀਲਤਾ ਦਾ ਗੁਣ ਹੈ,
ਤੇਰੇ ਸਾਰੇ ਭਾਈਚਾਰੇ ਕੋਲ ਕਾਰਜ ਕੁਸ਼ਲਤਾ ਹੈ। ਸੋ ਇਹ ਤੇਰਾ ਸਾਰਾ ਭਾਈਚਾਰਾ ਮਿਲ ਕੇ ਆਪਣੇ ਜੀਵਨ ਦਾ ਉਦੇਸ਼ ਮਿੱਥ ਕੇ ਸਰਬੱਤ ਦੇ ਭਲੇ ਲਈ ਕਾਰਜਸ਼ੀਲ ਹੋ ਸਕਦਾ ਹੈ। ਤ੍ਰਿਤੀਆ ਤੇਰਾ ਉੱਤਮ ਥਾਨ। ਤੀਸਰਾ ਤੇਰਾ ਰਹਿਣ ਦਾ ਸਥਾਨ ਵੀ ਬਹੁਤ ਵਧੀਆ ਹੈ, ਸੁੰਦਰ ਹੈ। ਹੁਣ ਅਸੀਂ ਕਹਾਂਗੇ ਕਿ ਬਾਕੀ ਜਿਹੜੇ ਜੀਵ ਜੰਤੂ ਹੈ ਇਹਨਾਂ ਦੇ ਰਹਿਣ ਦਾ ਸਥਾਨ ਵੀ ਤਾਂ ਸਾਡੇ ਨਾਲ ਧਰਤੀ ਹੀ ਹੈ, ਤਾਂ ਸਾਡਾ ਸਥਾਨ ਉੱਤਮ ਕਿਸ ਤਰ੍ਹਾਂ ਨਾਲ ਹੋਇਆ? ਉੱਤਮ ਇਸ ਤਰ੍ਹਾਂ ਨਾਲ ਹੋਇਆ ਕਿ ਅਸੀਂ ਇਸ ਸਥਾਨ ਨੂੰ ਆਪਣੇ ਰਹਿਣ ਦੇ ਅਨੁਕੂਲ ਬਣਾ ਸਕਦੇ ਹਾਂ। ਅਸੀਂ ਜਿਸ ਤਰ੍ਹਾਂ ਨਾਲ ਚਾਹੀਏ ਉਸ ਤਰ੍ਹਾਂ ਰਹਿ ਸਕਦੇ ਹਾਂ। ਅਤੇ ਬਾਕੀ ਜਿਹੜੀਆਂ ਜੀਵਤ ਪ੍ਰਣਾਲੀਆਂ, ਬਨਸਪਤੀ, ਜੀਵ ਜੰਤੂ, ਇਹਨਾਂ ਨੂੰ ਅਸੀਂ ਆਪਣੇ ਇਸ ਰਹਿਣ ਦੇ ਸਥਾਨ ਦੇ ਉੱਤੇ ਇਹਨਾਂ ਦੀ ਉਪਯੋਗਤਾ ਕਰ ਸਕਦੇ ਹਾਂ, ਇਹਨਾਂ ਨੂੰ ਵਰਤ ਸਕਦੇ ਹਾਂ। ਧਰਤੀ ਪਹਿ ਤੇਰੀ ਸਕਦਾਰੀ, ਅਵਰ ਜੋਨ ਤੇਰੇ ਪਾਣੀ ਹਾਰੇ। ਇਸ ਧਰਤੀ ਦੇ ਉੱਤੇ ਤੇਰੀ ਸਰਦਾਰੀ ਹੈ ਅਤੇ ਬਾਕੀ ਸਾਰੀਆਂ ਜੋਨੀਆਂ ਜਿਹੜੀਆਂ ਨੇ ਉਹ ਤੇਰੀਆਂ ਦਾਸ ਜੋਨੀਆਂ ਬਣ ਜਾਂਦੀਆਂ ਨੇ। ਸੋਨਾ ਰੂਪਾ ਤੁਝ ਪੇ ਦਾਮ, ਸੀਲ ਵਿਗਾਰਿਓ ਤੇਰਾ ਕਾਮ। ਤੈਨੂੰ ਧਨ ਦੌਲਤ ਵੀ ਦਿੱਤੀ ਹੈ। ਕਹਿਣ ਦਾ ਭਾਵ ਹੈ ਕਿ ਇਸ ਧਰਤੀ ਰੂਪੀ ਖਜ਼ਾਨੇ ਦੇ ਵਿੱਚ, ਇਸ ਬ੍ਰਹਿਮੰਡ ਰੂਪੀ ਖਜ਼ਾਨੇ ਦੇ ਵਿੱਚ ਜਿੰਨੀਆਂ ਬੇਸ਼ਕੀਮਤੀ ਚੀਜ਼ਾਂ ਨੇ ਉਹ ਤੈਨੂੰ ਪਰਮਾਤਮਾ ਨੇ ਦੇ ਦਿੱਤੀਆਂ ਨੇ ਵਰਤਣ ਲਈ। ਪਰ ਮਸਲਾ ਕੀ ਹੈ? ਸੀਲ ਵਿਗਾਰਿਓ ਤੇਰਾ ਕਾਮ। ਤੇਰੀਆਂ ਕਾਮਨਾਵਾਂ ਨੇ, ਤੇਰੇ ਕਰਮ ਦੇ ਅਭਿਆਸ ਨੇ, ਜਿਸ ਤਰ੍ਹਾਂ ਦੇ ਤੂੰ ਕਰਮ ਕਰਦਾ, ਇਸ ਸਾਰੇ ਸੰਸਾਰ ਨੂੰ, ਇਸ ਸਾਰੇ ਜੋ ਸੰਸਾਰ ਦੀ ਵਿਵਸਥਾ ਹੈ ਇਸ ਨੂੰ ਵਿਗਾੜ ਦਿੱਤਾ ਹੈ। ਤੇਰਾ ਆਪਣਾ ਹੀ ਨਹੀਂ ਵਿਗਾੜਿਆ, ਸਗੋਂ ਸਾਰੇ ਬਾਕੀ ਦੀਆਂ ਪ੍ਰਣਾਲੀਆਂ ਦਾ ਕੰਮ ਵੀ ਤੂੰ ਵਿਗਾੜ ਦਿੱਤਾ ਹੈ। ਸੋ ਹੇ ਮਨੁੱਖ, ਤੂੰ ਕੀ ਕਰ ਰਿਹਾ? ਅਸੀਂ ਦੇਖੀਏ ਕਿਸ ਤਰ੍ਹਾਂ ਵਿਗਾੜਿਆ। ਤਾਂ ਹਵਾ, ਜਿਸ ਨੂੰ ਪਰਮਾਤਮਾ ਨੇ ਗੁਰੂ ਦਾ ਦਰਜਾ ਦਿੱਤਾ ਹੈ, ਅੱਜ ਮਨੁੱਖ ਨੇ ਹਵਾ ਨੂੰ ਜ਼ਹਿਰ ਬਣਾ ਦਿੱਤਾ ਹੈ। ਪਾਣੀ 70% ਤੋਂ ਉੱਪਰ ਸਰੀਰ ਪਾਣੀ ਦਾ ਹੈ, ਅਤੇ ਜੇ ਪਾਣੀ ਜ਼ਹਿਰ ਹੈ ਤਾਂ ਸਰੀਰ ਦੀ ਹਾਲਤ ਕੀ ਹੈ ਅਸੀਂ ਜਾਣਦੇ। ਅਲਟਰਾਵਾਇਲਟ ਰੇਜ਼, ਤਪਸ਼ ਸਾਡੇ ਸਰੀਰ ਲਈ ਜਿਹੜੀ ਜ਼ਰੂਰੀ ਹੈ, ਉਸ ਦਾ ਅਸੀਂ ਕੀ ਹਾਲ ਕੀਤਾ ਇਹ ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ। ਸੋ ਮਨੁੱਖ ਨੇ ਨਾ ਸਿਰਫ ਆਪਣਾ ਬਲਕਿ ਸਾਰੇ ਪਰਿਆਵਰਨ ਦਾ ਨਾਸ ਮਾਰ ਦਿੱਤਾ ਹੈ। ਮਨੁੱਖ ਜਿਨ੍ਹਾਂ ਨੂੰ ਧਰਮ ਕਹਿੰਦਾ ਹੈ, ਜਿਹੜੇ ਕਰਮ ਕਾਂਡਾਂ ਨੂੰ ਧਰਮ ਕਹਿੰਦਾ ਆ, ਉਹ ਕਰਮ ਇਸ ਜੀਵ ਜੰਤੂਆਂ, ਇਸ ਧਰਤੀ, ਇਸ ਭੌਤਿਕ ਪ੍ਰਣਾਲੀਆਂ ਲਈ ਘਾਤਕ ਸਿੱਧ ਹੋ ਰਹੇ ਨੇ, ਤਾਂ ਫਿਰ ਉਹ ਧਰਮ ਕਿਸ ਤਰ੍ਹਾਂ ਹੋ ਸਕਦਾ ਹੈ? ਧਰਮ ਦਾ ਤਾਂ ਅਰਥ ਹੀ ਹੈ ਕਿ ਆਪਣੇ ਆਪ ਦੇ ਵਿੱਚ ਸੰਜਮ ਦੇ ਵਿੱਚ ਰਹਿਣਾ, ਅਤੇ ਦੂਸਰੇ ਉਹ ਨਿਯਮ ਜਿਹੜਾ ਦੂਸਰਿਆਂ ਦਾ ਭਲਾ ਕਰਦਾ ਹੈ, ਦਿੰਦਾ ਹੈ। ਤਾਂ ਅਸੀਂ ਕੀ ਦੇ ਰਹੇ ਹਾਂ? ਮਨੁੱਖ ਜਾਤੀ ਕੀ ਦੇ ਰਹੀ ਹੈ? ਅੱਜ ਦੇ ਲੈਕਚਰ ਲਈ ਇੰਨਾ ਹੀ। ਬਾਕੀ ਦਾ ਜਿਹੜਾ ਲੈਕਚਰ ਹੈ ਉਹ ਦੂਸਰੇ ਪਾਰਟ ਦੇ ਵਿੱਚ ਪਾਇਆ ਜਾਏਗਾ। ਬਹੁਤ ਬਹੁਤ ਧੰਨਵਾਦ।